ਸਤਿ ਸ਼੍ਰੀ ਅਕਾਲ ਜੀ। ਮੈਂ ਹਰਮਨ ਸਿੰਘ ਅੱਜ ਜਿਸ ਟੌਪਿਕ ਬਾਰੇ ਗੱਲ ਕਰਨ ਜਾ ਰਿਹਾ ਹਾਂ ਉਹ ਮੇਰੇ ਬਲੌਗ 'ਤੇ ਲਿਖੇ ਆਰਟੀਕਲਸ ਦੇ ਆਧਾਰਿਤ ਹੈ। 3-4 ਆਰਟੀਕਲਸ ਲਿਖੇ ਆ, ਉਹਨਾਂ ਨੂੰ ਕੰਬਾਈਨ ਕਰਕੇ ਮੈਂ ਵੀਡੀਓ ਬਣਾਉਣਾ ਚਾਹੁੰਦਾ। ਸਭ ਤੋਂ ਪਹਿਲਾਂ ਮੈਂ ਸਟਾਰਟ ਕਰਨਾ ਚਾਹੁੰਦਾ ਮੈਰਿਜ ਐਂਡ ਸੈਕਸ਼ੂਅਲ ਕੰਡਕਟ ਇਨ ਸਿੱਖਿਜ਼ਮ, ਅਤੇ ਜਿਹੜਾ ਕਿ ਲੋਕਾਂ ਨੇ ਜੈਨੂਅਲੀ ਆਰਟੀਕਲ ਪਸੰਦ ਕੀਤਾ। ਠੀਕ ਹੈ, ਉਹਦੇ 'ਚ ਮੈਂ ਧਰਮ ਦੀ ਇੰਪੋਰਟੈਂਸ ਦੱਸੀ, ਧਰਮ ਦੀ ਕੀ ਇੰਪੋਰਟੈਂਸ ਹੈ। ਠੀਕ ਹੈ, ਸਭ ਤੋਂ ਵੱਡੀ ਇੰਪੋਰਟੈਂਸ ਹੈ ਕਿ ਧਰਮ ਸੈਕਸ ਨੂੰ ਉੱਥੇ ਰੱਖਦਾ ਜਿੱਥੇ ਉਹਨੂੰ ਹੋਣਾ ਚਾਹੀਦਾ। ਠੀਕ ਹੈ, ਹਰ ਵੇਲੇ ਉਹਨੂੰ ਦਿਮਾਗ ਦੇ ਵਿੱਚ ਨਹੀਂ ਰੱਖਦਾ। ਠੀਕ ਹੈ, ਫਰੋਮ ਦਾ ਪਰਸਪੈਕਟਿਵ ਆਫ ਸਿੱਖਸ ਐਂਡ ਹਿੰਦੂਜ਼, ਕਿਉਂਕਿ ਦੋਵਾਂ ਧਰਮਾਂ ਦੇ ਵਿੱਚ ਜ਼ਿਆਦਾ ਫਰਕ ਨਹੀਂ ਹੈਗਾ ਮੈਰਿਜ ਪ੍ਰੈਕਟਿਸ ਆਫ ਮੈਰਿਜ ਜਾਂ ਸੈਕਸ਼ੂਅਲ ਕੰਡਕਟ ਨੂੰ ਲੈ ਕੇ। ਕਿਉਂਕਿ ਠੀਕ ਹੈ, ਸੋਸਾਇਟੀ ਨੇ ਮੈਰਿਜ ਨਾਮ ਦਾ ਇੰਸਟੀਟਿਊਸ਼ਨ ਬਣਾਇਆ ਹੋਇਆ ਟੂ ਰੈਗੂਲੇਟ ਯੂਰ ਸੈਕਸ਼ੂਅਲ ਐਨਰਜੀ ਜਾਂ ਸੈਕਸ ਡਰਾਈਵ। ਠੀਕ ਹੈ, ਅਤੇ ਉਹਦੇ ਬਾਰੇ ਜੇ ਗੱਲ ਕਰੀਏ ਤਾਂ ਪ੍ਰੈਕਟਿਸ ਆਫ ਮੋਨੋਗੈਮੀ ਆ ਦੋਵਾਂ ਧਰਮਾਂ ਦੇ ਵਿੱਚ, ਯਾਨੀ ਕਿ ਤੁਹਾਡੇ 'ਚ ਮਤਲਬ ਐਟ ਅ ਟਾਈਮ ਇੱਕ ਸਪਾਊਸ ਹੋਣਾ ਚਾਹੀਦਾ। ਅਤੇ ਇਨ ਕੇਸ ਆਫ ਡੈਥ ਆਫ ਅ ਸਪਾਊਸ, ਠੀਕ ਹੈ, ਲਿਵਿੰਗ ਸਪਾਊਸ ਇਜ਼ ਅਲਾਊਡ ਟੂ ਰੀਮੈਰੀ। ਠੀਕ ਹੈ, ਇਹ ਜਿਹੜਾ ਪ੍ਰੋਫਿਟਸ ਤੋਂ ਟ੍ਰੈਡੀਸ਼ਨ ਆਇਆ ਵਾ, ਠੀਕ ਹੈ ਕਿ ਨਹੀਂ। ਅਤੇ ਕਿਤੇ ਨਾ ਕਿਤੇ ਕਹਿੰਦੇ ਕਈ ਸਿੱਖ ਜਾਂ ਹਿੰਦੂ ਰੂਲਰਸ ਜਾਂ ਪ੍ਰੋਫਿਟਸ ਨੇ ਪੋਲੀਗੈਮੀ ਪ੍ਰੈਕਟਿਸ ਕੀਤੀ ਆ, ਪਰ ਰਿਸਰਚਰਸ ਜਿਹੜੇ ਵੀ ਨੇ, ਥਿਓਲੋਜਨਸ ਨੇ, ਉਹਨਾਂ ਨੂੰ ਇਸ ਗੱਲ 'ਤੇ ਇਹ ਸਪਸ਼ਟੀਕਰਨ ਦੇਣ ਦੀ ਲੋੜ ਆ, ਜਾਂ ਇੱਥੇ ਇਸ ਗੱਲ 'ਤੇ ਰਿਸਰਚ ਕਰਨ ਦੀ ਲੋੜ ਹੈ ਕਿ ਉਹਨਾਂ ਨੇ ਸੀਰੀਅਲ ਪੋਲੀਗੈਮੀ ਪ੍ਰੈਕਟਿਸ ਕੀਤੀ ਸੀ, ਜਾਂ ਉਹਨਾਂ ਨੇ ਐਟ ਅ ਟਾਈਮ ਉਹਨਾਂ ਕੋਲ ਮਲਟੀਪਲ ਵਾਈਫਸ ਜਾਂ ਮਲਟੀਪਲ ਹਸਬੈਂਡ ਸੀਗੇ। ਠੀਕ ਹੈ, ਅਤੇ ਹੁਣ ਜੇਕਰ ਗੱਲ ਕਰੀਏ ਇੰਡੀਆ ਬੀਇੰਗ ਅ ਕੰਜ਼ਰਵੇਟਿਵ ਕੰਟਰੀ, ਠੀਕ ਹੈ, ਉਹਦੇ 'ਚ ਮੈਂ ਵੀ ਗੱਲ ਕਹੀ ਉਸੇ ਆਰਟੀਕਲ ਦੇ ਵਿੱਚ ਕਿ ਬੇਸ਼ੱਕ ਅਸੀਂ ਮੰਨੇ ਜਾਂਦੇ ਕੰਜ਼ਰਵੇਟਿਵ ਕੰਟਰੀ ਹੈ, ਬਟ ਵੀ ਹੈਵ ਬਿਕਮ ਲਾਰਜੈਸਟ ਕੰਜ਼ਿਊਮਰਸ ਆਫ ਪੋਰਨ। ਠੀਕ ਹੈ, ਜੋ ਵੀ ਅਸ਼ਲੀਲ DVDs ਜਾਂ ਅਸ਼ਲੀਲ ਫੋਟੋਆਂ ਦਾ, ਅਸ਼ਲੀਲ ਵੀਡੀਓਜ਼ ਦਾ ਅਸੀਂ ਸਭ ਤੋਂ ਵੱਡੇ ਕੰਜ਼ਿਊਮਰ ਹੈਗੇ ਹਾਂ ਸਾਰੀ ਦੁਨੀਆ ਦੇ ਵਿੱਚ। ਅਤੇ ਅਸੀਂ ਮਿਡਲ ਈਸਟ ਨੂੰ ਵੀ ਬੀਟ ਕਰਤਾ। ਮਿਡਲ ਈਸਟ ਜਿਹੜੀ ਕਿ ਪਿਛਲੇ ਸਾਲਾਂ ਦੇ ਵਿੱਚ ਉਹੀ ਟੌਪ ਕਰਦੀ ਰਹੀ ਹੈ। ਅਤੇ ਇਸ ਗੱਲ 'ਤੇ ਮੈਂ ਚਾਨਣਾ ਪਾਉਣਾ ਚਾਹੁੰਦਾ ਕਿ ਇੰਡੀਆ ਦੇ ਵਿੱਚ 9 ਇਹੋ ਜਿਹੇ ਵੱਡੇ ਸ਼ਹਿਰ ਨੇ, 8-9 ਵੱਡੇ ਸ਼ਹਿਰ ਨੇ ਜਿੱਥੇ ਪੂਰੀ ਤਰ੍ਹਾਂ ਰੈੱਡ ਲਾਈਟ ਏਰੀਆਜ਼ ਵੱਡੇ ਸਕੇਲ 'ਤੇ ਆਪਰੇਟ ਕਰ ਰਹੇ ਨੇ। ਉਹਨਾਂ 'ਚ ਇਲਾਹਾਬਾਦ, ਜੈਪੁਰ, ਮੁੰਬਈ, ਮੁਜ਼ੱਫਰਪੁਰ, ਨਾਗਪੁਰ, ਨਿਊ ਦਿੱਲੀ, ਕੋਲਕਾਤਾ ਅਤੇ ਪੁਣੇ ਇੱਥੇ ਫੁੱਲ ਟਾਈਮ ਪ੍ਰੋਸਟੀਟਿਊਸ਼ਨ ਇੰਸਟੀਟਿਊਸ਼ਨਲਾਈਜ਼। ਅਤੇ ਇਹ ਤਾਂ ਇੰਪੋਸੀਬਲ ਹੈ ਕਿ ਲੋਕਲ ਅਥਾਰਟੀਜ਼ ਦੇ ਨੈਕਸਸ ਤੋਂ ਬਿਨਾਂ, ਸਰਕਾਰ ਦੀ ਕਹਿ ਲਓ ਕਿ ਕੋਆਪਰੇਸ਼ਨ ਤੋਂ ਬਿਨਾਂ ਉੱਥੇ ਇੰਨੇ ਜ਼ਿਆਦਾ ਵੱਡੇ ਸਕੇਲ 'ਤੇ ਫਲਰਿਸ਼ ਕਰ ਰਹੇ ਨੇ। ਅਤੇ ਹੁਣ ਜੇ ਮੈਂ ਗੱਲ ਕਰਾਂ ਪੌਰਨ ਜਾਂ ਸੈਕਸੀ ਦੇ ਜਿਹੜਾ ਫਰਕ ਦਾ ਅੰਤਰ, ਜਦੋਂ ਪੰਜਾਬੀ 'ਚ ਕਹਿੰਦੇ ਅਸ਼ਲੀਲ ਅਤੇ ਕਾਮੁਕ ਦੇ ਵਿੱਚ ਜਿਹੜਾ ਫਰਕ ਹੈ, ਉਸ ਰੇਖਾ ਨੂੰ ਬਣਾਉਣ ਦੀ ਇਹ ਵੀ ਬਹੁਤ ਜ਼ਰੂਰੀ ਹੈ। ਕਿਉਂਕਿ ਇਹ ਮੈਂ ਆਰਟੀਕਲ ਸਿੱਧੇ ਤੌਰ 'ਤੇ ਲਿਖਿਆ ਪੌਰਨ ਇਜ਼ਨਟ ਸੈਕਸੀ ਐਂਡ ਸੈਕਸੀ ਇਜ਼ਨਟ ਪੌਰਨ। ਇਹ 'ਚ ਮੈਂ ਇਹ ਸਪਸ਼ਟ ਤੌਰ 'ਤੇ ਲਿਖਿਆ ਕਿ ਜਦੋਂ ਮੈਂ ਪਹਿਲੀ ਵਾਰੀ ਕੋਈ XXX ਪਿਕਚਰ ਵੇਖੀ ਸੀ ਅਤੇ ਮੇਰੀ ਕਹਿ ਲਓ ਕਿ ਬਹੁਤ ਹੀ ਬੁਰੀ ਹਾਲਤ, ਮੇਰੀ ਆਲਮੋਸਟ ਉਲਟੀ ਆਉਣ ਵਾਲੀ ਹਾਲਤ ਹੋ ਗਈ ਸੀ। ਅਤੇ ਇਸ ਆਰਟੀਕਲ ਦੇ ਵਿੱਚ ਮੈਂ ਉਹਦੀ ਫੋਟੋ ਲਾਈ ਹੈ ਬੀਬੀ ਕਰਨਜੀਤ ਕੌਰ, ਜਿਹਨੂੰ ਅੱਜ ਦੀ ਤਰੀਕ ਜੇ ਦੁਨੀਆ ਜਾਣਦੀ ਹੈ ਸਨੀ ਲਿਓਨ ਦੇ ਨਾਮ ਤੋਂ। ਬਹੁਤ ਵੱਡੀ ਪੌਰਨ ਸਟਾਰ ਹੋਈ ਹੈ ਜੀ। ਠੀਕ ਹੈ, ਮੋਸਟ ਗੂਗਲ ਸੈਲੀਬ੍ਰਿਟੀ ਹੈ ਜੀ। ਠੀਕ ਹੈ, ਬਹੁਤ ਨੇਮ, ਬਹੁਤ ਫੇਮ ਹੈ, ਬਟ ਪਰਸਨਲੀ ਆਈ ਬਿਲੀਵ ਦੈਟ ਸ਼ੀ ਇਜ਼ ਬੀਨ ਥਰੂ ਹੈਲ। ਨਰਕ 'ਚੋਂ ਨਿਕਲੀ ਹੈ ਆਲਮੋਸਟ। ਠੀਕ ਹੈ, ਉਸ ਸਟੇਜ 'ਤੇ ਪਹੁੰਚਣ ਲਈ। ਅਤੇ ਮੈਂ ਡੈਫੀਨੇਟਲੀ ਉਹਨੂੰ ਆਪਣਾ ਰੋਲ ਮਾਡਲ ਨਹੀਂ ਮੰਨਦਾ ਸਨੀ ਲਿਓਨ ਨੂੰ। ਅਤੇ ਰਹੀ ਗੱਲ ਸੈਕਸੀ ਹੋਣ ਦੀ, ਠੀਕ ਹੈ, ਕਿ ਮੈਂ ਨਾਟ ਥਿੰਕਿੰਗ ਫਰੋਮ ਦਾ ਪਰਸਪੈਕਟਿਵ ਆਫ ਅ ਟੀਨਏਜਰ ਜਾਂ ਲੈਚਰਸ ਵੂਮਨ ਔਰ ਅ ਮੈਨ ਜਿਹਦੇ ਦਿਮਾਗ 'ਤੇ ਹਰ ਵੇਲੇ ਸੈਕਸ ਹੋ ਰਿਹਾ। ਠੀਕ ਹੈ, ਬੀਇੰਗ ਸੈਕਸੀ ਇੱਕ ਪੋਜ਼ੀਟਿਵ ਚੀਜ਼ ਹੈ। ਜਦੋਂ ਤੁਸੀਂ ਯੂ ਫੀਲ ਯੂ ਆਰ ਏਜਿੰਗ, ਠੀਕ ਹੈ, ਯੂ ਆਰ ਡਾਊਨ ਬਾਏ ਸੈਟਬੈਕਸ, ਯੂ ਆਰ ਡਾਊਨ ਬਾਏ ਫੇਲੀਅਰਸ, simply use that auto suggestion. Look into the mirror and say I'm good, like I'm sexy, I'm intelligent. ठीक है, auto suggestion दियो अपने आप में। जी, it's a driving force to feel young about yourself when you are aging. ठीक है, उदों एक काम चीज़ आती है चीज़। तो almost being sexy is positive and pornography मैं समझदा कि नेगेटिव है। इन्हां दे विचकार जिहड़ी रेखा उहनूं बनाउण दी जिहड़ी कि सख्त लोड़ है। ਅਤੇ ਹੁਣ ਮੈਂ ਜੇਕਰ ਗੱਲ ਕਰ ਰਿਹਾ ਕਿ ਜਦੋਂ ਮੈਂ ਗੱਲ ਕੀ ਰੈੱਡ ਲਾਈਟ ਏਰੀਆਜ਼ ਦੀ, ਇਹਨਾਂ ਦੀ ਅਵੇਅਰਨੈਸ ਦੇ ਬਾਰੇ ਗੱਲ ਕੀਤੀ ਜਾਵੇ ਤਾਂ ਉਹਦੇ ਨਾਲ ਸ਼ਾਇਦ ਕਿਤੇ ਨਾ ਕਿਤੇ ਇਹ ਸੈਕਸ਼ੂਅਲ ਵਾਇਲੈਂਸ ਦੇ ਕੇਸਿਸ ਘੱਟ ਸਕਦੇ। ਸੈਕਸ਼ੂਅਲ ਵਾਇਲੈਂਸ ਪਬਲਿਕ ਐਡਮਿਨਿਸਟ੍ਰੇਟਰਸ ਵਾਸਤੇ, ਪੁਲਿਸ ਵਾਸਤੇ, ਪ੍ਰਸ਼ਾਸਨ ਵਾਸਤੇ ਬਹੁਤ ਵੱਡਾ ਮਸਲਾ, ਰਾਦਰ ਸੋਸਾਇਟੀ ਵਾਸਤੇ ਵੀ ਬੜਾ ਵੱਡਾ ਮਸਲਾ। ਜਿਹੜੇ ਲੋਕ ਆਪਣੇ ਧੀਆਂ ਭੈਣਾਂ ਦੀ, ਠੀਕ ਹੈ, ਆਪਣੀਆਂ ਬੀਵੀਆਂ ਦੀ ਜਾਂ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀਆਂ ਔਰਤਾਂ ਦੀ ਇੱਜ਼ਤ ਨੂੰ ਲੈ ਕੇ ਬੜੇ ਫਿਕਰਮੰਦ ਰਹਿੰਦੇ ਆ, ਖਾਸ ਕਰ ਦਿੱਲੀ ਵਰਗੇ ਸ਼ਹਿਰ ਦੇ ਵਿੱਚ। ਬਟ ਰੈੱਡ ਲਾਈਟ ਏਰੀਆਜ਼ ਹੋਣ ਦੇ
ਬਾਵਜੂਦ ਵੀ ਜੇਕਰ ਇਸ ਤਰ੍ਹਾਂ ਦੀ ਵਾਇਲੈਂਸ ਹੋ ਜਾਂਦੀ ਹੈ, it makes us come down to a conclusion that the presence of these red light areas may somehow decrease the cases of sexual violence, but it cannot absolutely कह लो कि eliminate नहीं कर सकता, ठीक है। कितना कितने फिर वुमेन एम्पावरमेंट की गल आती है, ठीक है, वुमेन ਨੂੰ ठीक है अपने आप ਨੂੰ पावरफुल पोजीशंस ग्रैब ਕਰਨ ਦੀ ਗੱਲ ਆਉਂਦੀ ਹੈ ਤੇ ਬਾਕੀ ठीक है ਅੱਗੋਂ ऑनर किलिंग्स की गल करते जो यही चीज़ जो सैक्स एक टैबू है, एक सैक्शुअल वायलेंस तो एक चलो एक हॉरर साइड है, उस तो भी ज़्यादा हॉरर साइड है जी ऑनर किलिंग्स होंदियां ने, इज्जत के खातिर कतल होंदे ने, वो गैंग रेप्स तो रेप्स नालों भी ज़्यादा हॉरर है। क्योंकि बड़ियां ਜਿਹੜੀਆਂ ਸੈਕਸ਼ੂਅਲੀ ਲਿਬਰਲ ਕੰਟਰੀਜ਼ ਬਣੀਆਂ ਗਈਆਂ, ਫਰਾਂਸ ਵਰਗੀਆਂ, ਹਾਲੈਂਡ ਵਰਗੀਆਂ, 50-100 ਸਾਲ ਪਹਿਲੇ ਉੱਥੇ ਵੀ ਇਹੀ ਕਲਚਰ ਸੀ ਜੋ ਇੰਡੀਆ ਵੀ ਕਿਸੇ ਮਤਲਬ ਰਿਮੋਟ ਏਰੀਆਜ਼, ਇੰਡੀਆ ਦੇ ਰਿਮੋਟ ਏਰੀਆਜ਼ ਦੇ ਵਿੱਚ ਇਹ ਕਲਚਰ ਹੈ ਕਿ ਕਿਸੇ ਵੀ ਕੁੜੀ ਦੀ ਵਰਜਿਨਿਟੀ ਨੂੰ ਉਸ ਉਹਦੀ ਫੈਮਿਲੀ ਦੀ ਪ੍ਰੈਸਟੀਜ ਦੇ ਨਾਲ ਸਿੱਧੇ ਤੌਰ 'ਤੇ ਰਿਲੇਟ ਕੀਤਾ ਜਾਂਦਾ, ਜੋ ਮੈਂ ਸਮਝਦਾ ਇੱਕ ਬਹੁਤ ਹੀ ਰਿਗਰੈਸਿਵ ਟ੍ਰਡੀਸ਼ਨ ਹੈ ਅਤੇ ਜਿਸਦਾ ਲਿੰਕ ਹੈ ਪਰਸਨਲ ਫਰੀडम ਤੇ ਪਰਸਨਲ ਲਿਬਰਟੀ ਦੇ ਨਾਲ, ਜਿਹੜਾ ਕਿ ਇਹ ਸਾਨੂੰ ਜੋੜਦਾ ਇਸ ਡਿਬੇਟ ਦੇ ਨਾਲ ਹੋਮੋਸੈਕਸ਼ੁਅਲਿਟੀ ਤੇ LGBT ਦੇ। ਤੇ ਮੈਂ ਕਹਿੰਦਾ ਕਿ LGBT ਵਾਲੇ ਜਿਹੜੀ ਕਮਿਊਨਿਟੀ ਨੂੰ ਲੋਕ ਬਿਲੋਂਗ ਕਰਦੇ, ਉਹਨਾਂ ਨੇ ਕਦੀ ਵੀ ਸੈਕਸ਼ੂਅਲ ਵਾਇਲੈਂਸ ਤੇ ਜਾਂ ਔਨਰ ਕਿਲਿੰਗ ਤੇ ਆਪਣੀ ਰਾਏ ਨਹੀਂ ਦਿੱਤੀ, ਜਦ ਕਿ ਉਹਨਾਂ ਨੂੰ ਖੁੱਲ੍ਹ ਕੇ ਸੈਕਸ਼ੂਅਲ ਵਾਇਲੈਂਸ ਤੇ ਔਨਰ ਕਿਲਿੰਗ ਤੇ ਆਪਣੀ ਰਾਏ ਦੇਣੀ ਚਾਹੀਦੀ ਹੈ। ਕਿਉਂਕਿ ਜੇ ਆਰਟੀਕਲ 377 ਦੇ ਖਿਲਾਫ ਬੋਲਦੇ ਨੇ, ਇਹ IPC ਦੀ ਜਿਹੜੀ ਧਾਰਾ 377 ਹੈਗੀ ਆਰਟੀਕਲ 377, ਉਹਦੇ ਖਿਲਾਫ ਬੋਲਦੇ ਨੇ, ਉਹ ਕਹਿੰਦੇ ਕਿ ਇਹ ਆਰਟੀਕਲ ਸਾਡੀ ਜਿਹੜੀ ਪਰਸਨਲ ਫਰੀडम ਨੂੰ ਇਨਫ੍ਰਿੰਜ ਕਰ ਰਿਹਾ, ਪਰਸਨਲ ਜਿਹੜੀ ਕਿ ਲਿਬਰਟੀ ਨੂੰ ਇਨਫ੍ਰਿੰਜ ਕਰ ਰਿਹਾ, ਬਟ ਇਹੋ ਜਿਹੀ ਕੋਈ ਗੱਲ ਨਹੀਂ ਗੀ। ਆਰਟੀਕਲ 377 ਨੂੰ ਸਾਰੇ ਕੰਜ਼ਰਵੇਟਿਵ ਸਪੋਰਟ ਕਰ ਰਹੇ ਨੇ, ਰਾਦਰ LGBT ਵਾਲਿਆਂ ਦੇ ਖਿਲਾਫ ਨਹੀਂ ਜਾਂਦਾ, ਠੀਕ ਹੈ। ਉਹਦੇ 'ਚ ਐਨੀਮਲ ਸੈਕਸ ਦੀ ਵੀ ਗੱਲ ਕੀਤੀ ਗਈ, ਐਨਲ ਸੈਕਸ ਦੀ ਗੱਲ ਕੀਤੀ ਗਈ ਹੈ, ਅਤੇ ਹਰ ਇੱਕ ਜਿਹੜਾ ਬੰਦਾ ਇਹੋ ਜਿਹੀਆਂ ਚੀਜ਼ਾਂ ਪ੍ਰੈਕਟਿਸ ਕਰਦਾ ਉਹਨੂੰ ਗ੍ਰਿਫਤਾਰ ਕਰਨ ਦੀ ਗੱਲ ਕੀਤੀ ਗਈ ਹੈ, ਉਹ 'ਤੇ ਸਜ਼ਾ ਕਰਨ ਦੀ ਗੱਲ ਕੀਤੀ ਗਈ ਹੈ। ਬਟ ਇਹ ਸਿੱਧੇ ਤੌਰ 'ਤੇ ਇੱਕ ਜਿਹੜਾ ਡਿਬੇਟ ਚੁੱਕਦਾ ਵਾ, ਸਾਰੇ ਮਸਲੇ ਡਿਬੇਟ ਚੁੱਕਦੇ ਨੇ, ਇਹ ਹੈਗਾ ਪਰਸਨਲ ਲਿਬਰਟੀ ਅਤੇ ਪਰਸਨਲ ਫਰੀडम ਦਾ, ਜਿਹਦਾ ਕਿ ਸਾਨੂੰ ਮਤਲਬ ਕਿ ਮਿਲ ਕੇ ਇੱਕ ਇਹੋ ਜਿਹਾ ਇਨਵਾਇਰਮੈਂਟ ਬਣਾਉਣਾ ਚਾਹੀਦਾ ਕੰਟਰੀ ਦੇ ਵਿੱਚ, ਜਿੱਥੇ ਕਿ ਨਾ ਸਿਰਫ ਇੰਡੀਵਿਜੂਅਲ ਦੀ ਸਿਕਿਉਰਿਟੀ ਹੋਵੇ, ਸੈਕਸ਼ੂਅਲ ਵਾਇਲੈਂਸ ਦੇ ਕੇਸਿਸ ਘਟਣ, ਔਨਰ ਕਿਲਿੰਗ ਦੇ ਕੇਸਿਸ ਘਟਣ, ਅਤੇ ਉੱਥੇ ਹੀ LGBT ਜਿਹੜੇ ਕਮਿਊਨਿਟੀ ਦੇ ਲੋਕ ਨੇ ਉਹ ਵੀ ਰਾਦਰ ਇਟਸ ਨਾਟ ਅ ਵੈਰੀ ਗਲੈਮਰਾਈਜ਼ਡ ਫਿਨੋਮੀਨਾ, ਉਹ ਵੀ ਆਪਣੇ ਆਪ ਨੂੰ ਕਹਿ ਲਓ ਆਪਣੇ ਰਾਈਟਸ ਤੇ ਇਨਫ੍ਰਿੰਜਮੈਂਟ ਫੀਲ ਨਾ ਕਰਨ, ਠੀਕ ਹੈ ਕਿ ਨਹੀਂ। LGBT ਨੂੰ ਸਾਨੂੰ ਹੋਮੋਸੈਕਸ਼ੁਅਲਿਟੀ ਨੂੰ ਗਲੈਮਰਾਈਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਰੀਸੈਂਟ ਫਿਨੋਮੀਨਾ ਨਹੀਂ ਹੈ, ਬਹੁਤ ਹੀ ਪੁਰਾਣਾ ਫਿਨੋਮੀਨਾ ਹੈ, ਬੜੇ ਪੁਰਾਣੇ ਟਾਈਮ ਤੋਂ ਚੱਲਦੀ ਆ ਰਹੀ ਹੈ। ਇਟਸ ਅ ਡੇਵੀਐਂਟ ਬਿਹੇਵੀਅਰ, ਇਹ ਬਹੁਤ ਕਲੀਅਰ ਕੱਟ ਹੈ ਕਿ ਪੀਪਲ ਡੂ ਨਾਟ ਹੈਵ ਅ ਚੋਇਸ, ਠੀਕ ਹੈ। ਕੋਈ ਨਾ ਕੋਈ ਨੈਚੁਰਲ ਇਨਕਲੀਨੇਸ਼ਨ ਹੁੰਦਾ, ਨੈਚੁਰਲ ਹਾਰਮੋਨਲ ਇੰਬੈਲੈਂਸ ਹੁੰਦਾ, ਜਿਹਦੇ ਕਰਕੇ ਉਹਨਾਂ ਦੀ ਟੈਂਡੈਂਸੀ ਬਣ ਜਾਂਦੀ ਹੈ ਕਿ ਟੂ ਗੈਟ ਅਟਰੈਕਟਿਡ ਟੂਵਰਡਸ ਦ ਸੇਮ ਸੈਕਸ। ਸੋ